देख सकते हो अज श्री चमकौर साहब विखे 26 जनवरी जी जो कि ट्रैक्टर रैली दिल्ली विखे ऐलान किया गया किसानों वालों उसकी अज एक रैसल की जा रही है चमकौर साहब विखे तो नाल दी नाल एक चमकौर साहब के राउंड भी लगाया जाएगा इन्हां नाल ते आपां इन्हां दे जिहड़े नौजवान वीर ने इन्हां नाल आपां गलबात करते हैं तो मैं बेनती करूँगा कैमरामैन नूं भी आओ तो नाल दी नाल तुसीं पिछे दिखाते जाओ तो आप जिन्हें भी नौजवान वीर ने उन्हां सारे नाल गल करांगे। सब तो पहले असीं जिहड़े अज इस मार्च नूं जिन्हां ने शुरू किया ਸਾਡੇ ਛੋਟੇ ਵੀਰ ਗੁਰੀ ਜੀ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਇਹਨਾਂ ਦੀਆਂ ਵਿਚਾਰਾਂ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕੀ ਨਾਂ ਜੀ ਤੁਹਾਡਾ? ਗੁਰਵੀਰ ਸਿੰਘ ਜੀ। ਅਤੇ ਅੱਜ ਜਿਹੜਾ ਆਪਾਂ ਇਹ ਮਾਰਚ ਕੱਢਣ ਜਾ ਰਹੇ ਹਾਂ ਕਾਹਦੇ ਮਸਲੇ 'ਚ ਕੀ ਹੈਗਾ ਸਰ? ਇਹ ਜੋ ਸੈਂਟਰ ਸਰਕਾਰ ਨੇ ਕਿਸਾਨਾਂ ਵਿਰੁੱਧ 3 ਆਰਡੀਨੈਂਸ ਪਾਸ ਕਰੇ ਆ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਸਾਰੇ ਕਿਸਾਨ ਪੰਜਾਬ ਹਰਿਆਣਾ ਇਹ ਜਿਹੜੇ ਆਰਡੀਨੈਂਸ ਆ ਸਾਡੇ ਲਈ ਗਲਤ ਆ, ਬਹੁਤ ਖਤਰਨਾਕ, ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਨਹੀਂ ਵਿਰੋਧ ਕਰਦੇ ਹਾਂ, ਜੋ ਆਪਾਂ ਅੱਜ ਸਾਨੂੰ ਪਤਾ ਲੱਗਿਆ ਵੀ ਨੌਜਵਾਨਾਂ ਵੱਲੋਂ ਵੀ 26 ਜਨਵਰੀ ਰੈਸਲ ਵੀ ਕੀਤੀ ਜਾ ਰਹੀ ਆ, ਵੀ ਜਿਵੇਂ ਕਹਿੰਦਾ ਕਿਸਾਨਾਂ ਵੱਲੋਂ ਇੱਕ ਐਲਾਨ ਵੀ ਕੀਤਾ ਗਿਆ ਵੀ ਜੇ 8 ਤਰੀਕ ਦੀ ਮੀਟਿੰਗ ਫੇਲ ਹੋ ਜਾਂਦੀ ਆ ਵੀ ਫਿਰ 26 ਜਨਵਰੀ ਨੂੰ ਲਾਲ ਕਿਲੇ 'ਤੇ ਵੀ ਜਿਹੜਾ ਮਾਰਚ ਹੋਣਾ ਉਹਦੇ ਵਿੱਚ ਅਸੀਂ ਟਰੈਕਟਰ ਆਪਣਾ 1 ਲੱਖ ਟਰੈਕਟਰ ਦਾ ਐਲਾਨ ਕੀਤਾ ਗਿਆ ਜੋ ਕਿ ਬਲਵੀਰ ਸਿੰਘ ਰਾਜੂ ਵਾਲਿਆਂ ਨੇ ਸਟੇਜ ਤੋਂ ਵੀ ਅਨਾਊਂਸ ਕੀਤਾ ਉੱਥੇ, ਅਤੇ ਵੀ ਇਹ ਉਹਦੀ ਵੀ ਕਹਿੰਦੇ ਰੈਸਲ ਚੱਲ ਰਹੀ ਆ ਉਹਦੀ ਵੀ। ਹਾਂਜੀ ਹਾਂਜੀ, ਉਹ ਫਿਰ ਜੋ ਯੂਨੀਅਨ ਵਾਲੇ ਕਹਿਣਗੇ ਉਹਦੇ ਮੁਤਾਬਕ ਅਸੀਂ ਕਰਾਂਗੇ। ਆਪਾਂ ਕਹਿੰਦਾ ਬਾਬਾ ਪੂਰੇ ਤਿਆਰ ਹਾਂ 26 ਜਨਵਰੀ ਲਈ। ਹਾਂਜੀ ਪੂਰੇ ਜੀ ਪੂਰੇ, ਅਸੀਂ ਇੱਥੇ ਚਮਕੌਰ ਸਾਹਿਬ ਇੱਥੇ ਵੀ ਕਰਾਂਗੇ, ਜੇ ਉੱਥੇ ਲੋੜ ਪਈ ਤਾਂ ਉੱਥੇ ਵੀ ਜਾਵਾਂਗੇ। ਠੀਕ ਆ, ਸਾਡੇ ਨਾਲ ਇੱਕ ਹੋਰ ਨੌਜਵਾਨ ਵੀਰ ਖੜੇ ਨੇ ਅਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਂ ਜੀ? ਮੇਰਾ ਨਾਂ ਚਹਿਲ ਸਿੰਘ ਜੀ। ਅਤੇ ਕਿਹੜਾ ਪਿੰਡ ਜੀ? ਚਮਕੌਰ ਸਾਹਿਬ ਤੋਂ ਜੀ। ਅਤੇ ਅੱਜ ਦਾ ਜਿਹੜਾ ਇਹ ਆਪਣਾ ਟਰੈਕਟਰ ਦਾ ਮਾਰਚ ਹੈ ਚਮਕੌਰ ਸਾਹਿਬ ਦੇ ਵਿੱਚ ਰਾਊਂਡ 'ਚ ਕਿੱਥੇ ਕਿੱਥੇ ਜਾਊਗਾ? ਇਹ ਸਿਰਫ ਚਮਕੌਰ ਸਾਹਿਬ ਵਾਸਤੇ ਅੱਜ ਸੀਮਤ ਕੀਤਾ ਜੀ ਅਸੀਂ। ਠੀਕ ਹੈ, ਪਰ ਜੇ ਸਰਕਾਰ ਨਹੀਂ ਮੰਨਦੀ ਤਾਂ ਇਸ ਤੋਂ ਬਾਅਦ 26 ਜਿਹੜਾ 26 ਤਰੀਕ ਨੂੰ ਹੋਊਗਾ ਤਾਂ ਅਸੀਂ ਇਸ ਤੋਂ ਵੀ ਲੰਬਾ ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਦੇ ਨਾਲ ਅਸੀਂ ਚਮਕੌਰ ਸਾਹਿਬ ਇੱਥੇ ਵੀ ਕਰਾਂਗੇ ਅਤੇ ਸਾਨੂੰ ਦਿੱਲੀ ਦਾ ਹੁਕਮ ਹੋਇਆ ਤਾਂ ਅਸੀਂ ਦਿੱਲੀ ਨੂੰ ਵੀ ਟਰੈਕਟਰ ਲੈ ਕੇ ਜਾਵਾਂਗੇ ਜੀ। ਠੀਕ ਹੈ, ਹਾਂਜੀ। ਅਤੇ ਜਿਹੜੇ ਬਿੱਲਾਂ ਦਾ ਵਿਰੋਧ ਕੀਤਾ ਜਾ ਰਿਹਾ ਪਿਛਲੇ ਕਹਿੰਦਾ ਵਾ 3 ਮਹੀਨੇ ਤੋਂ ਲਗਾਤਾਰ ਅਸੀਂ ਪੰਜਾਬ ਤੋਂ 2 ਮਹੀਨੇ ਪੰਜਾਬ 'ਚ ਕਿਸਾਨ ਬੈਠੇ ਰਹੇ ਹਾਂ, ਰੀਲਾਂ ਰੋਕ ਕੇ ਬੈਠੇ ਰਹੇ ਹਾਂ ਅਤੇ ਹੁਣ 1.5 ਮਹੀਨੇ ਦੇ ਲਗਭਗ ਦਿੱਲੀ ਦੇ ਵਿੱਚ ਹੋ ਚੁੱਕੇ ਆ, ਪਿਛਲੀ 26 ਤਰੀਕ ਤੋਂ ਕਹਿੰਦਾ ਵਾ ਬੈਠੇ ਨੇ ਕਿਸਾਨ, ਅਤੇ ਕਿਉਂਕਿ ਮੀਂਹ ਦਾ ਬਾਰਸ ਬੱਦਲ ਲਗਾਤਾਰ 2-3 ਦਿਨ ਹੋ ਗਏ, ਬਾਰਿਸ਼ ਵੀ ਹੋ ਰਹੀ ਆ ਅਤੇ ਆਪਾਂ ਉਹਨੂੰ ਦੇਖਦੇ ਹੋਏ ਕਿਉਂਕਿ ਮੋਦੀ ਨੇ ਪਹਿਲਾਂ ਮੀਟਿੰਗ ਕੀਤੀ ਸੀ ਜਿਹੜੀ 4 ਤਰੀਕ ਦਾ, ਉਹਦੇ 'ਚ ਕੁਛ ਨਹੀਂ ਬਣਿਆ, ਹੁਣ 8 ਤਰੀਕ ਦੀ ਕੱਲ੍ਹ ਦੀ ਮੀਟਿੰਗ ਰੱਖੀ ਹੋਈ ਹੈ, ਤੁਹਾਨੂੰ ਲੱਗਦਾ ਵੀ ਉਹਦੇ ਵਿੱਚ ਕੁਛ ਨਾ ਕੁਛ ਕੋਈ ਆਪਣੇ ਹੱਕ 'ਚ ਕੋਈ ਗੱਲ ਹੋਊਗੀ? ਦੇਖੋ ਜੀ, ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਅਸੀਂ ਹੁਣ ਪਿੱਛੇ ਨਹੀਂ ਮੁੜਦੇ ਹਾਂ, ਜਿੱਥੇ ਤੱਕ ਹੋਊਗਾ ਤਾਂ ਮੋਦੀ ਨੂੰ ਭਜਾ ਕੇ ਹਟਾਂਗੇ, ਇਹ ਨਹੀਂ ਹੋ ਸਕਦਾ ਵੀ ਅਗੇ ਕਿਸਾਨ ਪਿੱਛੇ ਮੁੜਨਗੇ ਜੀ। ਨਹੀਂ, ਕਈ ਲੋਕ ਤਾਂ ਇਹ ਕਹੀ ਜਾਂਦੇ ਵੀ ਮੋਦੀ ਜੋ ਗੱਲ ਕਰ ਦਿੰਦਾ ਟੱਲ ਰਹਿੰਦਾ ਅਤੇ ਉਹਦੇ ਪਿੱਛੇ ਨਹੀਂ ਹਟਦਾ, ਅਤੇ ਦੇਖਣਾ ਹੋਊਗਾ ਵੀ ਆਪਾਂ ਫਿਰ ਇੱਦਾਂ ਕਿੰਨਾ ਲੰਬਾ ਸਮਾਂ ਬੈਠੇ ਰਹੋਗੇ ਉੱਥੇ ਜੇ ਪੰਜਾਬੀ ਵੀ ਨਹੀਂ ਹੈਗੇ ਜੀ ਕਦੇ ਪਿੱਛੇ, ਜੇ ਮੋਦੀ ਨਹੀਂ ਮੁੜਿਆ ਤਾਂ ਪੰਜਾਬੀ ਵੀ ਕਦੇ ਨਹੀਂ ਪਿੱਛੇ ਮੁੜਿਆ, ਗਏ ਪੰਗਾ ਕਿਹਨੇ ਲੱਤਾ ਪੰਜਾਬੀਆਂ ਨਾਲ ਲੱਤਾ ਉਹਨੇ। ਇਸ ਵਾਰ ਵੀ ਦਿੱਲੀ ਉੱਜੜੀ ਆ, ਸਿੰਘਾਂ ਨੇ ਉਹਦੇ ਪਰ ਚੁੰਨੀ ਪਾਈ ਆ, ਅਤੇ ਇਸ ਵਾਰ ਵੀ ਪਾ ਕੇ ਮੁੜਾਂਗੇ। ਕਿਆ ਬਾਤ ਆ! ਦੇਖੋ ਜੀ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਜਿਹੜੇ ਨੌਜਵਾਨ ਵੀਰ ਖੜੇ ਨੇ ਅੱਜ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ ਦੇ ਵਿੱਚ, ਕਿਉਂਕਿ ਇਹਨਾਂ ਵੱਲੋਂ ਵੀ ਪੂਰਾ ਇੱਕ ਅਟਲ ਇਹਨਾਂ ਨੇ ਵੀ ਮਿਥ ਲਿਆ ਵੀ ਜਿਹੜਾ ਨਿਸ਼ਾਨਾ ਹੈ ਇਹਨਾਂ ਨੇ ਵੀ ਝੁਕਣਾ ਹੈ ਨਹੀਂ, ਉੱਧਰ ਮੋਦੀ ਸਰਕਾਰ ਕਹਿੰਦੀ ਵੀ ਅਸੀਂ ਵੀ ਝੁੱਕਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹ ਮਸਲਾ ਕਾਫੀ ਗੁੰਝਲਬਾਜ਼ੀ ਵਾਲਾ ਬਣ ਚੁੱਕਿਆ, ਕਿਉਂਕਿ ਕੱਲ੍ਹ ਦੀ ਮੀਟਿੰਗ 'ਤੇ ਸਾਰਿਆਂ ਦੀ ਅੱਖਾਂ ਜੋ ਕੱਲ੍ਹ ਦੀ ਮੀਟਿੰਗ ਦੇ ਵਿੱਚ ਹੋਊਗਾ ਉਹਦੇ ਉੱਤੇ ਅਸੀਂ ਵੀ ਦੇਖ ਰਹੇ ਹਾਂ, ਅਤੇ ਸਾਰਾ ਪੰਜਾਬ ਆ ਜਿਹੜਾ ਉਹ ਕੱਲ੍ਹ ਦੀ ਮੀਟਿੰਗ 'ਤੇ ਅੱਖ ਰੱਖੀ ਹੋਈ ਹੈ। ਜੇ ਕੱਲ੍ਹ ਨੂੰ ਵੀ ਕੁਛ ਨਹੀਂ ਬਣਦਾ ਉਹ ਤੋਂ ਬਾਅਦ ਦੇਖਣਾ ਹੋਊਗਾ ਵੀ 8 ਤਰੀਕ ਤੋਂ ਬਾਅਦ ਕੀ ਨਵੇਂ ਐਲਾਨ ਹੁੰਦੇ ਨੇ। ਤੁਸੀਂ ਬਣੇ ਰਹੋ ਡੇਲੀ ਲਾਈਵ ਟੀਵੀ।